ਕਹਿੰਦਾ ਵੀ ਮੈਂ ਫਲਾਣਾ ਸਿੰਘ ਬੋਲਦਾ ਪਟਿਆਲੇ ਨੂੰ ਬਿਲੋਂਗ ਕਰਦਾ ਫਲਾਣਾ ਮੇਰਾ ਪਿੰਡ ਹੈ ਤੂੰ ਪੱਗ ਬੰਨਣਾ ਚੌਧਰੀ ਪੱਗ ਨਹੀਂ ਬੰਨ ਸਕਦੇ ਉਸ ਨੇ ਮੈਨੂੰ ਧਮਕੀਆਂ ਦਿੱਤੀਆਂ ਤੇ ਮੈਂ ਉਸ ਵੀਰ ਨੂੰ ਗੱਲ ਕਰਨੀ ਚਾਹੁੰਦਾ ਗਿੜਕ ਮੂਹਿਆ ਉਹ ਤੇਰਾ ਜਿਵੇਂ ਅੰਬ ਚੂਪ ਕੇ ਸਿੱਟਿਆ ਹੁੰਦਾ ਨਾ ਪਾਸੇ ਜਿਵੇਂ ਉਹਦੀ ਗਿੜਕ ਹੁੰਦੀ ਹੈ ਉਹੋ ਜਿਹਾ ਤੇਰਾ ਮੂੰਹ ਹੈ ਉਹ ਗੋਲਡੀ ਵੀਰ ਉਹ ਪਨੀਤ ਗੱਲ ਸੁਣ ਲਾ ਮੇਰੀ ਮੈਂ ਤੇਰਾ ਨਾ ਅਜੇ ਤੱਕ ਨਾਂ ਨਹੀਂ ਲਿਆ ਸੀ ਕੌਣ ਤੁਸੀਂ ਤੁਸੀਂ ਇਹ ਸਮਝਦੇ ਹੋ ਵੀ ਚੌਧਰੀ ਹੈ ਕੀ ਚੀਜ਼ ਉਹ ਚੌਧਰੀ ਬੜੀ ਕੁੱਤੀ ਸ਼ੈ ਹੈ ਗੋਲਡੀ ਅਤੇ ਪੁਨੀਤ ਬਾਰੇ ਬੇਧੜਕ ਹੋ ਕੇ ਬੋਲਣ ਵਾਲਾ SHO ਕ੍ਰਿਸ਼ਨ ਚੌਧਰੀ ਨੂੰ ਹੁਣ ਧਮਕੀਆਂ ਮਿਲਣ ਲੱਗ ਗਈਆਂ ਨੇ ਉਸਦਾ ਕਹਿਣਾ ਹੈ ਕਿ ਉਸਨੂੰ ਪਟਿਆਲੇ ਤੋਂ ਗੋਲਡੀ ਦੇ ਭਰਾਵਾਂ ਨੇ ਧਮਕੀਆਂ ਦਿੱਤੀਆਂ ਨੇ ਜਿਸ ਤੋਂ ਬਾਅਦ ਉਹ ਪਟਿਆਲੇ ਦੀ ਨਹਿਰ 'ਤੇ ਪਹੁੰਚ ਗਿਆ ਜਿੱਥੇ ਜਾ ਕੇ ਉਸਨੇ ਲਾਈਵ ਹੋ ਕੇ ਧਮਕੀ ਦੇਣ ਵਾਲੇ ਨੂੰ ਲਲਕਾਰਿਆ SHO ਦਾ ਕਹਿਣਾ ਹੈ ਕਿ ਉਹ ਕਿਸੇ ਤੋਂ ਨਹੀਂ ਡਰਦਾ ਉਹ ਇਸੇ ਤਰ੍ਹਾਂ ਬੇਧੜਕ ਹੋ ਕੇ ਬੋਲੇਗਾ ਤੁਸੀਂ ਵੀ ਦੇਖੋ ਇਹ ਵੀਡੀਓ ਕਿ ਕਿਸ ਤਰ੍ਹਾਂ ਇਸ ਬੇਧੜਕ ਹੋ ਕੇ SHO ਨੇ ਬੋਲਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਨੂੰ ਹੁਣ ਨਾਂ ਦੇ ਮੇਰੇ ਮੁਤਾਜ ਤਾਂ ਤੁਸੀਂ ਇਹ ਨਹੀਂ ਕਿ ਮੈਂ ਨਾਂ ਦੱਸਾਂ ਤੁਹਾਨੂੰ ਵੀ ਮੈਂ ਕੌਣ ਹੈ ਕਿਉਂਕਿ ਜੇ ਮੈਂ ਨਾਂ ਦੱਸੂੰਗਾ 2 ਮਿੰਟ ਮੇਰੇ ਨਾਂ 'ਤੇ ਖਰਾਬ ਹੋ ਜਾਣੇ ਹੈ ਅਤੇ ਉਹੋ ਜਿਹੀਆਂ ਤੁਹਾਨੂੰ ਮੈਂ ਹੋਰ ਮਸਾਲਾ ਦੇ ਦੇਣਾ ਅੱਜ ਰਾਤ ਇੱਕ ਮੈਨੂੰ ਧਮਕੀ ਆਈ ਪੁਰਤਗਾਲ ਤੋਂ ਕਹਿੰਦਾ ਵੀ ਮੈਂ ਫਲਾਣਾ ਸਿੰਘ ਬੋਲਦਾ ਪਟਿਆਲੇ ਨੂੰ ਬਿਲੋਂਗ ਕਰਦਾ ਫਲਾਣਾ ਮੇਰਾ ਪਿੰਡ ਹੈ ਸ਼ਹਿਰ 'ਚ ਮੈਂ ਰਹਿੰਦਾ ਹੈ ਅਤੇ ਤੈਨੂੰ ਅਸੀਂ ਦੇਖ ਲਾਂਗੇ ਤੂੰ ਪੱਗ ਬੰਨਣਾ ਚੌਧਰੀ ਪੱਗ ਨਹੀਂ ਬੰਨ ਸਕਦੇ ਉਸ ਨੇ ਮੈਨੂੰ ਧਮਕੀਆਂ ਦਿੱਤੀਆਂ ਅਤੇ ਮੈਂ ਉਸ ਵੀਰ ਨੂੰ ਗੱਲ ਕਰਨੀ ਚਾਹੁੰਦਾ ਗਿੜਕ ਮੂਹਿਆ ਉਹ ਤੇਰਾ ਜਿਵੇਂ ਅੰਬ ਚੂਪ ਕੇ ਸਿੱਟਿਆ ਹੁੰਦਾ ਨਾ ਪਾਸੇ ਜਿਵੇਂ ਉਹਦੀ ਗਿੜਕ ਹੁੰਦੀ ਹੈ ਉਹੋ ਜਿਹਾ ਤੇਰਾ ਮੂੰਹ ਹੈ ਉਹ ਤੂੰ ਕਿਹਨੂੰ ਧਮਕੀ ਦਿੰਦਾ ਚੌਧਰੀ ਨੂੰ ਉਹ ਤੇਰੇ ਵਰਗੇ ਬਦਮਾਸ਼ ਉਹ ਮੈਂ ਬਦਮਾਸ਼ ਹੀ ਸਿੱਧੇ ਕੀਤੇ ਆ ਤੇਰੇ ਵਰਗੇ ਬਦਮਾਸ਼ਾਂ ਦੀ ਨਲੀ ਡਗਾਈ ਆ ਮੈਂ ਉਹ ਕੌਣ ਆ ਤੂੰ ਉਹ ਧਮਕੀ ਦੇਣ ਵਾਲਾ ਮੈਨੂੰ ਇੱਕ ਵੀਰ ਹੋਰ ਸੁਣ ਲਓ ਮੇਰੀ ਗੱਲ ਉਹ ਗੋਲਡੀ ਵੀਰ ਉਹ ਪੁਨੀਤ ਗੱਲ ਸੁਣ ਲਾ ਮੇਰੀ ਮੈਂ ਤੇਰਾ ਨਾ ਅਜੇ ਤੱਕ ਨਾਂ ਨਹੀਂ ਲਿਆ ਸੀ ਕਿਉਂਕਿ ਜਿਹੜੀ ਪਹਿਲੀ ਵੀਡੀਓ ਹੋ ਗਈ ਮੈਂ ਤੇਰਾ ਨਾਂ ਨਹੀਂ ਲਿਆ ਤੁਹਾਨੂੰ ਮਿਰਚਾਂ ਲੱਗੀਆਂ ਤੁਸੀਂ ਬੁੜਕ ਪਏ ਹੁਣ ਤੁਸੀਂ ਧਮਕੀਆਂ ਦਵਾ ਰਹੇ ਹੋ ਸੁਣ ਲਾ ਤੇਰੇ ਬ੍ਰਦਰ ਦਾ ਮੈਨੂੰ ਫੋਨ ਆਇਆ ਸੀ ਜਿਹੜਾ ਆਰਮੀ ਦੇ ਵਿੱਚੋਂ ਹੈ ਉਹਨੇ ਕਿਹਾ ਸੀ ਵੀਰ ਉਹ ਚੌਧਰੀ ਸਾਹਿਬ ਚੁੱਪ ਕਰ ਜਾਓ ਬਸ ਨੁਕਸਾਨ ਹੋ ਜੂਗਾ ਮੇਰੀ ਗੱਲ ਸੁਣ ਲਓ ਤੁਸੀਂ ਜਿਹੜੇ ਹਿਸਾਬ ਨਾਲ ਧਮਕੀਆਂ 'ਤੇ ਆਏ ਹੋ ਨਾ ਮੈਨੂੰ ਸਾਡੇ ਆਫਿਸਰਾਂ ਨੇ ਵੀ ਰੋਕਤਾ ਸੀ ਵੀ ਕ੍ਰਿਸ਼ਨ ਲਾਲ ਜੀ ਜੋ ਵਾਇਰਲ ਕਰਤਾ ਬਹੁਤ ਹੈ ਆਪਣੇ ਆਪ ਲੋਕਾਂ ਦੇ ਸਬੂਤ ਆ ਜਾਣੇ ਹੈ ਧਮਕੀਆਂ ਨਾ ਦਿਓ ਮੈਨੂੰ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਧਮਕੀ ਤੁਸੀਂ ਦੇ ਰਹੇ ਹੋ ਅਤੇ ਕਿਤੇ ਧਮਕੀ ਜਿਹੜੇ ਦੇਸ਼ ਦੇ ਵਿੱਚੋਂ ਧਮਕੀ ਦੇ ਰਹੇ ਹੋ ਨਾ ਆ ਜਾਓ ਟਾਈਮ ਬੰਨੋ ਜਿਹੜੇ ਟਾਈਮ ਭਲਾ ਕੋਈ ਕਨੇਡਾ ਹੈ ਕੋਈ ਅਮਰੀਕਾ ਹੈ ਕੋਈ ਆਸਟ੍ਰੇਲੀਆ ਕੋਈ ਵੀ ਹੈ ਭਲਾ ਕੋਈ ਦੁਬਈ ਹੈ ਅਤੇ ਭਲਾ ਕੋਈ ਸਿੰਗਾਪੁਰ ਹੈ ਤੁਸੀਂ ਟਾਈਮ ਬੰਨੋ 20 ਮਿੰਟਾਂ ਦੇ ਵਿੱਚ ਮੇਰੇ ਬੰਦੇ ਉੱਥੇ ਨਾ ਪਹੁੰਚੇ ਤੁਸੀਂ ਕੀ ਸਮਝਦੇ ਹੋ ਵੀ ਚੌਧਰੀ ਕੌਣ ਹੈ ਕੌਣ ਤੁਸੀਂ ਇਹ ਸਮਝਦੇ ਹੋ ਵੀ ਚੌਧਰੀ ਹੈ ਕੀ ਚੀਜ਼ ਉਹ ਚੌਧਰੀ ਬੜੀ ਕੁੱਤੀ ਸ਼ੈ ਹੈ ਉਹ ਬਘੇਲਾ ਭਾਈ USA ਤੋਂ ਜਿਹੜਾ ਸਪੈਸ਼ਲ ਕੁੱਤੇ ਖਾਣੀ ਜਿਹੜਾ ਕੁੱਤੇ ਖਾਣੀ ਕਰਦਾ ਤੁਹਾਡੀ ਉਹ ਬਾਈ ਮੇਰਾ ਹਰਪਾਲ ਪੂਨੀ ਜਿੰਦਵਾਲ ਜਿੰਦਾ ਵਡਾਲੀ ਬਾਈ ਅਤੇ ਸਲਾਰੀਆ ਸਾਹਿਬ ਦੁਬਈ ਵਾਲੇ ਉਹ ਜਾਣਦੇ ਇਹਨਾਂ ਨੂੰ ਉਹ ਚਲੋ ਤਾਂ ਅਸੀਂ ਦਿਓ ਧਮਕੀ ਲਿਆਓ ਬੰਦੇ ਆਪਦੇ ਉੱਥੇ ਤੁਹਾਨੂੰ ਚੈਲੇਂਜ ਹੈ ਜੇ 20 ਮਿੰਟਾਂ 'ਚ ਤੁਹਾਡੇ ਕੋਲ ਬੰਦੇ ਨਾ ਪਹੁੰਚਣ ਉਹ ਮੈਂ ਤੁਹਾਡੀ ਖੁਦੋਂ ਖਿਲਾਰਨੀ ਨਹੀਂ ਚਾਹੁੰਦਾ ਸੀ ਪਰ ਹੁਣ ਸਾਨੂੰ ਖੁਦੋਂ ਖਿਲਾਰਨੀ ਪਊਗੀ ਇਸ ਕਰਕੇ ਧਮਕੀਆਂ ਵਾਲੇ ਬਾਏ ਹੋ ਜਾਓ ਰਾਤ ਤੁਸੀਂ ਜਿਹੜੀਆਂ ਮੈਨੂੰ ਧਮਕੀਆਂ ਦੇ ਕੇ ਮੈਨੂੰ ਰਾਤ ਨੂੰ ਤੁਸੀਂ ਖਰਾਬ ਕੀਤਾ ਅਤੇ ਇਹ ਮੈਂ ਨੀਲੋ ਨਹਿਰ 'ਤੇ ਖੜਾ ਤੂੰ ਪਟਿਆਲੇ ਦਾ ਨਾ ਹੋਏ ਉਹ ਗਿੜਕ ਮੂਹਿਆ ਤੇਰਾ ਮੂੰਹ ਨਾ ਜਿਵੇਂ ਅੰਬ ਚੂਪ ਕੇ ਸਿੱਟਿਆ ਹੁੰਦਾ ਗਿੜ ਕਰਗਾ ਮਾੜੇ ਅੰਬ ਦੀ ਗਿੜ ਕਰਗਾ ਉਹ ਮੈਂ ਖੜਾ ਨੀਲੋ ਨਹਿਰ 'ਤੇ ਆਹ ਪਟਿਆਲੇ ਆਇਆ ਦਿਖਾ ਨੀਲੋ ਨਹਿਰ ਪਟਿਆਲੇ ਆਇਆ 2 ਘੰਟੇ ਇੱਥੇ ਹੈ ਜੇ ਤੂੰ ਕਹਿੰਦਾ ਸੀ ਨਾ ਮੈਂ ਐਂ ਕਰਾ ਦੂੰ ਮੇਰਾ ਸ਼ਹਿਰ ਪਟਿਆਲਾ ਆਹ ਪਟਿਆਲੇ ਖੜਾ 2 ਘੰਟੇ ਹੋਰ ਹੈ ਦੱਸ ਕਿੱਥੇ ਆਉਣਾ ਆਹ ਮੈਨੂੰ ਕਰ ਫੋਨ 'ਤੇ ਹੁਣ ਮੈਂ ਖੜਾ ਤੇਰੇ ਚੈਲੇਂਜ ਆ ਤੈਨੂੰ ਪਟਿਆਲੇ ਆਇਆ ਚੱਲ ਕੇ ਅੱਜ ਮੈਂ ਉਹ ਕਿਹੜੀਆਂ ਗੱਲਾਂ ਕਰਦੇ ਹੋ ਵੀਰੋ ਰਿਪੋਰਟ ਸਪੋਕਸਮੈਨ TV